Okay, ਸਤਿ ਸ਼੍ਰੀ ਅਕਾਲ ਆਂਟੀ ਜੀ। ਸਤਿ ਸ਼੍ਰੀ ਅਕਾਲ ਬੇਟਾ। Okay, thank you ਤੁਸੀਂ ਮੈਨੂੰ allow ਕਰਨ ਦਿੱਤਾ ਤੁਹਾਨੂੰ ਇੰਟਰਵਿਊ ਕਰਨ ਲਈ। ਤੁਹਾਡਾ ਨਾਂ ਕੀ ਆ? ਮੇਰਾ ਨਾਮ ਗੁਰਤੇਜ ਕੌਰ ਸੰਧੂ ਆ। Okay. ਇਸੇ ਨਾਂ ਨਾਲ ਚੱਲਦਾ। Okay. ਤੇ ਮੈਂ ਇੱਥੇ ਗੋਲਡਨ ਪਰ 7 ਸਾਲ ਪਹਿਲਾਂ ਆਈ ਹਾਂ ਤੇ ਇਸ ਕਰਕੇ ਮੈਨੂੰ ਗੋਲਡਨ ਦਾ ਬਹੁਤ ਜ਼ਿਆਦਾ ਨਹੀਂ, ਪਰ ਆਈ ਲਾਈਕ ਮਾਈ ਫੈਮਿਲੀ। Okay. ਜਿੱਦਾਂ ਕਾਫੀ ਪਿਆਰ ਨਾਲ ਰਹਿੰਦੇ ਸਾਰੇ। ਤੇ ਬਾਕੀ ਵੀ ਗੋਲਡਨ ਵਿੱਚ ਹੁਣ ਜਿੱਦਾਂ ਥੋੜ੍ਹੀਆਂ ਫੈਮਲੀਆਂ ਘਟੀ ਜਾਂਦੀਆਂ ਤਕਰੀਬਨ ਹਰੇਕ ਸਾਲ। ਤੇ ਪਰ ਫਿਰ ਵੀ ਜਿੰਨੇ ਹੈਗੇ ਆ ਬਹੁਤ ਪਿਆਰ ਦੇ ਨਾਲ ਆ, ਇੱਕ ਦੂਜੇ ਨਾਲ ਰਹੇ ਆ। ਜੋ ਮੈਂ ਦੇਖਿਆ ਜਿਵੇਂ 7 ਸਾਲ ਦੇ ਵਿੱਚ। ਤੇ ਪਰ ਸਭ ਤੋਂ ਪਹਿਲਾਂ ਮੈਂ ਜਦੋਂ ਕੈਨੇਡਾ ਆਈ ਹਾਂ 77 ਦੇ ਵਿੱਚ ਆਈ ਹਾਂ। Okay. ਤੇ 15 ਸਾਲ ਮੈਂ ਸਰੀ ਦੇ ਵਿੱਚ ਪਹਿਲਾਂ ਰਹੀ ਹਾਂ। Okay. ਤੁਹਾਡਾ ਜਨਮ ਦਿਨ ਤਰੀਕ ਕਦੋਂ ਆ? ਮੇਰਾ ਜਨਮ ਤਰੀਕ ਹੈਗਾ ਇੰਡੀਆ ਦਾ, ਡੇਟ ਵੀ ਦੱਸਣੀ। ਜੇ ਤੁਸੀਂ ਨਹੀਂ ਫੁੱਲ ਡੇਟ ਦੱਸਣੀ ਚਾਹੁੰਦੇ ਸਾਲ ਦੱਸ ਦਿਓ। 52 ਜੀ। 1952. Okay. ਤੁਹਾਡਾ ਜਨਮ ਕਿੱਥੇ ਹੋਇਆ ਸੀ? ਮੇਰਾ ਜਨਮ ਮੇਰੇ ਪਿੰਡ ਮੋਰੋਂ ਹੋਇਆ। ਸਰਦਾਰਾਂ ਦੀ ਮੋਰੋਂ ਕਰਕੇ ਸਾਰੇ ਜਾਣਦੇ ਸੀ। ਹਾਂਜੀ। ਤੇ ਪਿੰਡ ਸਾਡਾ ਜਿੱਦਾਂ ਆਜ਼ਾਦੀ ਤੋਂ ਪਹਿਲਾਂ ਤੋਂ ਉੱਥੇ ਕਚਹਿਰੀ ਲੱਗਦੀ ਹੁੰਦੀ ਸੀਗੀ, ਸਾਰੇ ਜਲੰਧਰ ਜ਼ਿਲ੍ਹੇ ਦੀ। Okay. ਤੁਸੀਂ ਫੈਸਲਾ ਕਿੰਦਾ ਬਣਾਇਆ ਕੈਨੇਡਾ ਨੂੰ ਆਉਣ ਲਈ? ਕੈਨੇਡਾ ਨੂੰ ਆਉਣ ਲਈ ਮੈਂ ਪਹਿਲੋਂ ਇੰਗਲੈਂਡ ਵਿੱਚ ਆਈ ਸੀ। ਉੱਥੇ ਸਾਡੀ ਸ਼ਾਦੀ ਹੋਈ ਸੀ। 15 ਕੁ ਮਹੀਨੇ ਮੈਂ ਉੱਥੇ ਰਹਿ ਗਈ ਸੀ। ਤੇ ਉਸ ਤੋਂ ਬਾਅਦ ਫਿਰ ਅਸੀਂ ਇੱਥੇ ਜੌਬ ਦੇ ਲਈ ਜਿੱਦਾਂ ਹੀ ਵਾਸ ਸਟੇਟਮੈਨ, ਉਹਨੂੰ ਜੌਬ ਮਿਲੀ ਇੱਥੇ, ਤਾਂ ਕਰਕੇ ਅਸੀਂ ਇੱਥੇ ਸਰੀ ਆਏ ਸੀ। Okay. ਹਾਂਜੀ। Okay. ਜੇ ਤੁਸੀਂ ਆਏ ਸੀ ਇੱਥੇ ਤੁਸੀਂ ਵਿਜ਼ਿਟਰ ਵੀਜ਼ਾ ਨਾਲ ਆਏ ਸੀ ਜਾਂ ਪਰਮਨੈਂਟ ਰੈਜ਼ੀਡੈਂਸੀ ਅਪਲਾਈ ਕੀਤਾ? ਤੁਸੀਂ ਕਿਹੜੇ ਤਰੀਕੇ ਨਾਲ ਆਏ? ਪਰਮਾਨੈਂਟ ਰੈਜ਼ੀਡੈਂਸ ਦੇ ਲਈ ਆਈ ਸੀ ਇੱਥੇ ਵੀ ਤੇ ਇੰਗਲੈਂਡ ਦੇ ਵਿੱਚ ਵੀ। Okay. ਤੇ ਫਿਰ ਜਦੋਂ ਪਰਮਾਨੈਂਟ ਸੀ ਤੇ ਫਿਰ ਤਾਂ ਸਾਰਾ ਈਜ਼ੀ ਹੋ ਜਾਂਦਾ ਹੈ ਨਾ। Okay. ਤੁਸੀਂ ਕਿੰਦਾ ਆਏ ਸੀ? ਪਲੇਨ ਦੇ ਵਿੱਚ ਆਏ ਸੀ? ਹਾਂਜੀ, ਮੈਂ ਪਲੇਨ ਦੇ ਵਿੱਚ ਆਈ। Okay. ਤੁਹਾਡੀ ਤੁਸੀਂ ਪਲੇਨ ਤੁਸੀਂ ਕਿੱਥੇ ਹੋ ਚੜੇ ਇੰਡੀਆ ਦੇ ਵਿੱਚ? ਨਾ ਕਿੱਥੇ ਰੁਕਿਆ ਤੁਹਾਡਾ ਪਲੇਨ? ਇੰਡੀਆ ਤੋਂ ਦਿੱਲੀ ਤੋਂ ਚੜੇ ਸੀ। ਦੋਹਾ ਰਸਤੇ ਵਿੱਚ ਇੱਕ ਥਾਂ ਰੁਕੇ, ਪਰ ਫਿਰ ਲੰਡਨ ਹੀਥਰੋ ਤੇ ਆਏ। ਤੇ ਜਦੋਂ ਮੈਂ ਕੈਨੇਡਾ ਆਈ ਹਾਂ ਤੇ ਫਿਰ ਤਾਂ ਸਿੱਧਾ ਹੀਥਰੋ ਤੋਂ ਚੜ੍ਹ ਕੇ ਇੱਥੇ ਵੈਂਕੂਵਰ ਹੀ ਸੀ। Okay. ਹਾਂਜੀ। Okay. ਜਦ ਤੁਸੀਂ ਵੈਂਕੂਵਰ ਆਏ ਕੌਣ ਤੁਹਾਨੂੰ ਚੱਕਣ ਆਇਆ 에어ਪੋਰਟ ਤੋਂ? ਮੇਰੀ ਐਕਸ ਫੈਮਿਲੀ ਸੀ। Okay. ਨਾਲ ਜੋ ਤੁਹਾਡੀ ਫੈਮਿਲੀ ਤੁਹਾਨੂੰ ਪਹਿਲਾਂ ਤੁਹਾਨੂੰ ਚੇਤਾ ਉਸ ਦਿਨ ਦਾ? ਤੁਹਾਨੂੰ ਕਿੰਦਾ ਕੈਨੇਡਾ ਲੱਗਾ? ਤੁਹਾਡੀ ਪਹਿਲੀ ਯਾਦ ਕੈਨੇਡਾ ਦੀ ਕੀ ਸੀ? ਜਦੋਂ ਮੈਂ ਪਹਿਲਾਂ ਕੈਨੇਡਾ 'ਚ ਆਈ ਹਾਂ ਤੇ ਉਦੋਂ ਮੈਂ ਨਵੰਬਰ ਵਿੱਚ ਆਈ ਹਾਂ, 21 ਨਵੰਬਰ। ਤੇ ਸਨੋ ਤਾਂ ਨਹੀਂ ਸੀ ਪਰ ਠੰਡ ਸੀ। ਤੇ ਥੋੜੇ ਦਿਨਾਂ ਬਾਅਦ ਫਿਰ ਸਨੋ ਪਈ। ਫਿਰ ਫੋਲੋਇੰਗ ਜੇ ਕਾਫੀ ਸਨੋ ਪਈ, ਬਟ 3-4 ਫੁੱਟ ਵੀ। ਤੇ ਪਰ ਉਦੋਂ ਮੈਨੂੰ ਕੈਨੇਡਾ ਪਸੰਦ ਨਹੀਂ ਸੀ, ਕਿਉਂਕਿ ਸਮਰ ਵਿੱਚ ਗਰਮੀ ਸੀਗੀ, ਮੱਛਰ ਬਹੁਤ ਸੀ, ਪਰ ਸਿਆਲਾਂ ਨੂੰ ਬਹੁਤ ਠੰਡ ਸੀ। ਹਾਂ, ਤਾਂ ਹੋਰ ਤਾਂ ਉੱਦਾਂ ਠੀਕ ਸੀ। ਫਿਰ ਮੈਂ ਘਰ ਹੀ ਰਹਿੰਦੀ ਸੀ, ਮੇਰੇ ਨਾਲ ਮੇਰੀ ਨਨਾਣ ਸੀ, ਮੇਰੇ ਜੇਠ ਦੇ ਬੱਚੇ ਸੀ। ਤੇ ਫਿਰ 2-3 ਸਾਲ ਮੈਂ ਘਰ ਹੀ ਰਹੀ। Okay. ਤੁਸੀਂ ਇੰਡੀਆ ਨੂੰ ਯਾਦ ਕੀਤਾ? ਮੈਂ ਇੰਡੀਆ ਪਹਿਲੀ ਵਾਰੀ ਤਾਂ 3 ਸਾਲ ਵੀ ਨਹੀਂ ਸੀ ਹੋਏ ਮੈਨੂੰ ਇੰਡੀਆ ਤੋਂ ਆਈ ਨੂੰ, ਫਿਰ ਮੈਂ ਉਦੋਂ ਹੀ ਚਲੇ ਗਈ ਸੀ। ਤੇ ਫਿਰ ਉਸ ਤੋਂ ਬਾਅਦ 4-5 ਸਾਲ ਬਾਅਦ, ਹਰੇਕ 4-5 ਸਾਲ ਬਾਅਦ ਜ਼ਰੂਰ ਜਾਂਦੇ ਰਹੇ ਹਾਂ ਫੈਮਿਲੀ ਦੇ ਨਾਲ। ਤੇ ਫਿਰ ਜਦੋਂ ਮੈਂ ਅਲਬਰਟਾ ਵਿੱਚ 92 ਦੇ ਵਿੱਚ ਮੂਵ ਹੋ ਗਈ ਸੀ। ਸੋ ਆਈ ਵਾਸ ਮਾਈ ਓਨ। Okay. ਤੇ ਸੋ I did work 80 ਤੋਂ ਲੈ ਕੇ 86 ਤੱਕ। ਫਿਰ ਉਸ ਤੋਂ ਬਾਅਦ ਸਾਡੇ ਕੋਲ ਆਪਣੀ ਬਿਜ਼ਨਸ ਸੀਗੀ, ਜਿੱਦਾਂ ਕੋਰਨਰ ਸਟੋਰ ਦੀ। ਸੋ ਉਹ ਅਸੀਂ 4.5 ਸਾਲ ਚਿਲਾਵੈਕ ਵਿੱਚ ਐਕਚੁਅਲੀ ਚਲਾਈ। ਤੇ ਉਸ ਤੋਂ ਬਾਅਦ ਫਿਰ ਮੈਂ ਅਲਬਰਟਾ 'ਚ ਮੂਵ ਹੋਈ। ਕਿੱਥੇ ਚਲਾਈ? ਚਿਲਾਵੈਕ। ਚਿਲਾਵੈਕ, BC? BC Oh, ਚਿਲਾਵੈਕ, okay. ਹਾਂਜੀ।
ਓਕੇ ਤੇ ਜਿਹੜੇ ਪਹਿਲਾਂ ਤੁਹਾਡੇ 5 ਸਾਲ ਕੈਨੇਡਾ ਸੀਗੇ ਤੁਹਾਨੂੰ ਕੋਈ ਮੁਸ਼ਕਲ ਕੁਛ ਲੱਗਾ? ਕੋਈ ਖਾਸ ਮੁਸ਼ਕਲ ਨਹੀਂ ਲੱਗਿਆ ਉਦੋਂ। ਇਹਨਾਂ ਸਕੂਲ ਦਾ ਵੀ ਸਾਨੂੰ ਨਹੀਂ ਪਤਾ ਸੀ, ਪਰ ਮੈਂ ਹਮੇਸ਼ਾ ਪੜ੍ਹਨਾ ਚਾਹੁੰਦੀ ਸੀਗੀ ਅੱਗੇ। ਪਰ ਜਿੱਦਾਂ ਕਈ ਵਾਰੀ ਤੁਸੀਂ ਪੜ੍ਹ ਨਹੀਂ ਸਕਦੇ ਹਨਾ, ਤੇ ਪਰ ਫਿਰ ਵੀ ਮੈਂ ਜਦੋਂ 92 ਵਿੱਚ ਅਲਬਰਟਾ 'ਚ ਆਈ, ਉਸ ਤੋਂ ਬਾਅਦ ਮੈਂ ਇੱਥੇ ਆਪਣੀ 12 ਗ੍ਰੇਡ ਫਿਨਿਸ਼ ਕੀਤੀ। ਸੋ ਉਹਦੇ ਨਾਲ ਫਿਰ ਮੈਂ ਜਦੋਂ ਦੀ 92 ਦੀ ਆਈ ਸੀ ਕੰਮ ਕਰਦੀ ਸੀ ਐਜ਼ ਅ ਅਸਿਸਟੈਂਟ ਮੈਨੇਜਰ। ਤੇ ਫਿਰ ਇਹ ਬਸ ਮੈਂ ਕੰਮ ਕੀਤਾ 2010 ਤੱਕ ਓਕੇ ਕੋਈ ਕੰਪਨੀ ਦੇ ਨਾਲ। Okay. Yeah. ਤੁਹਾਡੇ ਕੋਸ ਜਦੋਂ ਤੁਸੀਂ ਐਡਜਸਟ ਹੁੰਦੇ ਸੀ ਕਿੱਥੇ ਲਾਈਫ ਕੈਨੇਡਾ ਦੇ ਵਿੱਚ, ਇਨ ਦਾ ਮੇਬੀ ਲੈਂਗੁਏਜ ਡਿਫਰੈਂਟ ਹੋਵੇ, ਖਾਣਾ ਪੀਣਾ ਡਿਫਰੈਂਟ ਹੋਵੇ, ਤੁਹਾਨੂੰ ਕੁਛ ਦਾ ਲੱਗਾ ਡਿਫਿਕਲਟ? ਖਾਣੇ ਦਾ ਤਾਂ ਕੋਈ ਖਾਸ ਫਰਕ ਨਹੀਂ ਸੀ, ਕਿਉਂਕਿ ਫੈਮਿਲੀ ਤੋਂ ਇੰਗਲੈਂਡ ਤੋਂ ਵੀ ਫੈਮਿਲੀ ਤੋਂ ਆਏ ਸੀ, ਇੰਡੀਆ ਤੋਂ ਵੀ ਫੈਮਿਲੀ ਤੋਂ ਆਏ ਸੀ, ਇੱਥੇ ਵੀ ਫੈਮਿਲੀ ਦੇ ਵਿੱਚ ਸੀ। ਇਸ ਕਰਕੇ ਖਾਣਾ ਪੀਣਾ ਤਾਂ ਆਪਣਾ ਇੰਡੀਅਨ ਹੀ ਚੱਲਦਾ ਸੀ। ਉਹੀ ਤਕਰੀਬਨ ਆਪਾਂ ਖਾਂਦੇ ਹਾਂ, ਘਰ ਬਣਾਉਂਦੇ ਹਾਂ ਜ਼ਿਆਦਾਤਰ। ਪਰ ਫਿਰ ਵੀ ਜਿੱਦਾਂ ਮੇਰੇ ਇਨ-ਲॉज ਸਾਈਡ ਤੋਂ ਫੈਮਿਲੀ ਸੀ ਜਿਹੜੀ, ਤੇ ਉਹ ਇੰਗਲੈਂਡ ਵਿੱਚ ਗਰੋ ਅਪ ਹੋਏ ਸੀ। ਇਸ ਕਰਕੇ ਬਾਹਰ ਜਾਣਾ, ਬਾਹਰ ਖਾ ਆਉਣਾ, ਸਾਰਿਆਂ ਨੇ ਰਲ ਕੇ ਫੈਮਿਲੀ ਨੇ ਇੱਦਾਂ ਰਿਹਾ, ਜਿੱਦਾਂ ਦਾ ਵੀ ਵੈਸਟਰਨ ਫੂਡ ਬਣਾ ਲੈਣਾ ਇੱਦਾਂ। ਓਕੇ ਓਕੇ ਤੁਸੀਂ ਕਿੱਥੇ ਤੁਸੀਂ ਕੰਮ ਕੀਤਾ? ਮੈਂ ਕੰਮ ਵੈਂਕੂਵਰ ਵੀ ਥੋੜਾ ਚਿਰ ਕੀਤਾ। ਐਕਚੁਅਲੀ ਵੈਂਕੂਵਰ ਮੈਂ ਮੇ ਵੀ ਆਲਮੋਸਟ 10 ਸਾਲ ਹੀ ਕੀਤਾ ਹੋਗਾ। 10 ਸਾਲ ਨਹੀਂ ਸੌਰੀ 7 ਸਾਲ ਸੀਨ ਦਾ ਕੰਮ ਕਰਦੀ ਸੀ ਪਹਿਲਾਂ ਮੈਂ ਵੈਂਕੂਵਰ। ਕਾਹਦਾ ਕੰਮ? ਸੀਨੇ ਦਾ। ਕਿਸੇ ਟੀ-ਸ਼ਰਟ ਪਾਉਂਦੀਆਂ ਸੀਗੀਆਂ ਪਹਿਲਾਂ। ਥੋੜਾ ਚਿਰ ਮੈਂ 2 ਸਾਲ ਇੱਕ ਤਾਂ ਜੈਕਟਾਂ ਬਣਦੀਆਂ ਸੀ ਉੱਥੇ ਕੀਤਾ, ਪਰ ਫਿਰ ਉਹ ਤੋਂ ਬਾਅਦ ਆਪਣੀ ਬਿਜ਼ਨਸ ਲੈਣ ਤੋਂ ਬਾਅਦ ਫਿਰ ਮੈਂ ਕੰਮ ਅਲਬਰਟਾ 'ਚ ਆ ਕੇ ਕੀਤਾ। ਓਕੇ ਤੇ ਤੁਸੀਂ ਕਿ ਕੈਨੇਡਾ ਦੇ ਵਿੱਚ ਫਿਰ ਤੁਸੀਂ ਅਲਬਰਟਾ ਰਹੇ, ਫਿਰ ਚਿਲੋਵਾਕ ਦੇ ਵਿੱਚ ਤੁਸੀਂ ਇਕੱਲਾ ਕੰਮ ਕੀਤਾ ਜਾਂ ਰਹੀ ਵੀ ਉੱਥੇ ਰਹੇ ਨਾਲ ਹੀ? ਹਾਂਜੀ, ਰਹਿਣ ਨੂੰ ਨਾਲ ਹੀ। ਘਰ ਦੇ ਸਟੋਰ ਅੱਗੇ ਸੀ, ਪਿੱਛੇ ਘਰ ਸੀ, ਵਿੱਚ ਰਹੇ। ਹਾਂਜੀ ਓਕੇ ਤੁਸੀਂ ਕਦੇ ਵੀ ਤੁਸੀਂ ਵਾਪਸ ਮੁੜਦੇ ਰਹਿੰਦੇ ਆ ਇੰਡੀਆ ਨੂੰ? ਹੁਣ ਜਦੋਂ ਦੇ ਮੈਂ ਹੋ ਗਿਆ 15 ਕੁ ਸਾਲ, ਤੇ ਐਵਰੀ ਅਦਰ ਈਅਰ ਜਾਂਦੇ ਆ। ਤੇ ਮੇਰੀ ਜਦੋਂ ਮੈਂ ਅਲਬਰਟਾ ਵੀ ਰਹਿੰਦੀ ਸੀ ਐਵਰੀ ਅਦਰ ਈਅਰ, ਹਾਂਜੀ, ਮੈਂ ਇੱਥੋਂ ਜਾਂਦੀ, ਮੇਰੇ ਸਿਸਟਰ ਤੇ ਉਹਦੀ ਫੈਮਿਲੀ ਇੰਗਲੈਂਡ ਤੋਂ ਜਾਂਦੇ। ਦੈਨ ਅਸੀਂ ਇੱਦਾਂ ਪਲਾਨ ਬਣਾਉਂਦੇ ਕਿ ਇਸ ਸਾਲ ਅਸੀਂ ਜਾਣਾ ਇੰਡੀਆ, ਅਸੀਂ ਇਸ ਥਾਂ ਤੇ ਜਾਣਾ ਬਾਹਰ ਦੇਖਣ ਜਾਣ ਲਈ। ਜਿੱਦਾਂ ਕਿਸੇ ਵੱਡੇ ਗੁਰਦੁਆਰੇ ਜਾਣਾ, ਹੇਮਕੁੰਟ ਸਾਹਿਬ ਰੱਖ ਲਓ, ਹਾਂਜੀ, ਹਜ਼ੂਰ ਸਾਹਿਬ ਰੱਖ ਲਓ, ਇੱਦਾਂ ਜਾਂਦੇ ਸੀ ਅਸੀਂ ਹਰੇਕ ਦੂਜੇ ਸਾਲ। ਹਾਂਜੀ, ਜੋ ਤੁਸੀਂ ਪਹਿਲੀ ਵਾਰੀ ਆਏ ਕੈਨੇਡਾ ਨੂੰ 1977 ਦੇ ਵਿੱਚ, ਪੰਜਾਬੀ ਲੋਕੀ ਕਿੰਨੇ ਸੀ ਇੱਥੇ? ਕਾਫੀ ਸੀ? ਸਰੀ ਦੇ ਵਿੱਚ ਬਹੁਤ ਜ਼ਿਆਦਾ ਲੋਕ ਨਹੀਂ ਸੀ, ਬਹੁਤ ਡਿਸਕ੍ਰਿਮੀਨੇਸ਼ਨ ਸੀ, ਕਿਉਂਕਿ 10-12 ਫੈਮਲੀਆਂ ਦਵਨ ਆਈ ਨੋ ਇੰਨੀਆਂ ਕੀ ਸੀਗੀਆਂ। ਹੋ ਸਕਦਾ ਥੋੜੇ ਕੁ ਫਾਰਮ ਪੀਪਲ ਵੀ ਸੀਗੇ ਉਸ ਟਾਈਮ, ਪਰ ਇੰਨੇ ਨਹੀਂ ਸੀ। ਜਿਹੜੇ ਸੀਗੇ ਪ੍ਰੋਬਲੀ ਵੱਡੇ ਫਾਰਮ ਵਾਲੇ ਹੋ ਸਕਦਾ, ਜਿੱਦਾਂ ਐਵਸ ਫੁੱਟਬਾਲ ਤਾਂ ਕਾਫੀ ਸੀਗੇ, ਪਰ ਸਰੀ ਦੇ ਵਿੱਚ ਬਹੁਤ ਜ਼ਿਆਦਾ ਲੋਕ ਉਦੋਂ ਨਹੀਂ ਸੀ। ਸਟੋਰ ਕਿੰਨੀਆਂ ਸੀ? ਤੇ ਉਦੋਂ ਮੇਨ ਸਟਰੀਟ ਤੇ ਸਟੋਰਾਂ ਸੀਗੀਆਂ, ਕੱਪੜੇ ਦੀ ਵੀ ਸੀ, ਗਰੋਸਰੀ ਦੀ ਸੀ, ਹਮਾਲਿਆ ਰੈਸਟੋਰੈਂਟ ਵਾਲਿਆਂ ਦਾ ਵੀ ਸੀ, ਤੇ ਫਰੇਜ਼ਰ ਤੇ 1 ਜਾਂ 2 ਸਟੋਰਾਂ ਸੀ। ਦੈਟਸ ਇਟ। ਓਕੇ, ਸਰੀ ਦੇ ਵਿੱਚ ਸੀਗੇ ਕੋਈ ਪੰਜਾਬੀ ਦੁਕਾਨਾਂ? ਸਰੀ ਦੇ ਵਿੱਚ ਕੋਈ ਦੁਕਾਨ ਨਹੀਂ ਸੀਗੀ। ਫਿਰ ਬਾਅਦ ਵਿੱਚ ਹੀ ਸਾਡੇ ਫੈਮਿਲੀ ਫਰੈਂਡ ਹੀ ਸੀਗੇ ਜਿਨ੍ਹਾਂ ਨੇ ਇੱਕ ਸਟੋਰ ਖੋਲ੍ਹਿਆ ਸੀ, ਵਿੱਚ ਉਹਦੇ ਇੰਡੀਅਨ ਗਰੋਸਰੀ ਹੁੰਦੀ ਸੀ, ਵਿੱਚ ਇੱਥੇ ਟੇਪਾਂ ਦਾ ਰਿਵਾਜ ਸੀ ਉਦੋਂ, ਤੇ ਥੋੜ੍ਹੀਆਂ ਕੁ ਟੇਪਾਂ ਵੀ ਹੁੰਦੀਆਂ ਸੀ, ਥੋੜ੍ਹੀਆਂ ਬਹੁਤੀਆਂ ਬੁੱਕਾਂ ਵੀ ਰੱਖੀਆਂ ਹੁੰਦੀਆਂ ਸੀ ਮੁੰਡੇ ਨੇ ਉਸਨੇ। Okay. ਸੋ ਇੰਨਾ ਕੋਈ ਦੁਕਾਨ ਨਹੀਂ ਸੀ। Okay. The in the ਜੋ ਬਿਕੋਜ਼ ਪੰਜਾਬੀਆਂ ਦਾ ਸਮਾਨ ਚਾਹੀਦਾ ਸੀ ਉਹ ਮਿਲ ਜਾਂਦਾ ਹੁੰਦਾ ਸੀ। ਹਾਂ, ਮੇਨ ਸਟਰੀਟ ਤੋਂ ਤਕਰੀਬਨ ਸਾਰੀਆਂ ਚੀਜ਼ਾਂ ਮਿਲ ਜਾਂਦੀਆਂ ਸੀ, ਪਰ ਸਰੀ ਤੋਂ ਨਹੀਂ। ਓਕੇ ਓਕੇ
ਜਿਹੜੇ ਪੰਜਾਬੀਆਂ ਦੇ ਇੰਦਾ ਹੁੰਦੇ ਆ ਇੰਦਾ ਹੌਲੀਡੇ ਇੰਦਾ ਵਿਸਾਖੀ ਦੀਵਾਲੀ ਇੰਦਾ ਉਹ ਮਨਾਉਂਦੇ ਹੁੰਦੀ ਸੀ ਕਮਿਊਨਿਟੀ ਜਦ ਪਹਿਲਾਂ ਜਦੋਂ ਮੈਂ ਆਈ ਹਾਂ ਤਾਂ ਇੰਨਾ ਨਹੀਂ ਸੀ। ਉਦੋਂ ਵੀ ਵੈਂਕੂਵਰ ਵੀ ਜਦੋਂ ਅਸੀਂ ਇੱਦਾਂ ਕੋਈ ਫੰਕਸ਼ਨ ਸੀ ਤਾਂ ਵੈਂਕੂਵਰ ਗੁਰਦੁਆਰੇ ਜਾਂਦੇ ਸੀ, ਕਿਉਂਕਿ ਸਰੀ ਦਾ ਗੁਰਦੁਆਰਾ ਹੈ ਨਹੀਂ ਸੀ ਉਸ ਟਾਈਮ। ਕੋਈ ਗੁਰਦੁਆਰਾ ਨਹੀਂ ਸੀ ਸਰੀ ਉਦੋਂ ਸਰੀ ਵਿੱਚ ਕੋਈ ਗੁਰਦੁਆਰਾ ਨਹੀਂ ਸੀ। 1977 ਯੈਸ, ਤੇ ਜਿਹੜਾ ਗੁਰੂ ਨਾਨਕ ਗੁਰਦੁਆਰਾ ਡੈਲਟਾ ਸਰੀ ਦਾ ਸਾਂਝਾ, ਉਹ ਮੇਰੀ ਆਉਣ ਤੋਂ ਬਾਅਦ ਬਣਿਆ ਕਾਫੀ ਚਿਰ ਬਾਅਦ। ਓਕੇ ਹਾਂਜੀ। ਓਕੇ, ਫਿਰ ਜਦੋਂ ਹੁੰਦੇ ਸੀ ਹੌਲੀਡੇ ਇੰਦਾ ਤੇ ਪੰਜਾਬੀ ਕਮਿਊਨਿਟੀ ਗੁਰਦੁਆਰੇ ਇਕੱਠੀ ਹੁੰਦੀ ਸੀ। ਹਾਂਜੀ, ਉਹ ਫਿਰ ਅਸੀਂ ਇੱਦਾਂ ਪਲਾਨ ਬਣਾਉਣਾ ਵੀ ਤਕਰੀਬਨ ਜਦੋਂ ਅਸੀਂ ਘਰੋਂ ਜਾਣਾ ਸਾਡਾ ਸਾਰਾ ਦਿਨ ਹੀ ਲੱਗ ਜਾਣਾ ਕਿ ਪਹਿਲੋਂ ਗੁਰਦੁਆਰੇ ਜਾਣਾ, ਫਿਰ ਕਿਸੇ ਫਰੈਂਡ ਦੇ ਘਰ ਜਾਣਾ, ਫਿਰ ਸ਼ਾਮ ਤੱਕ ਅਸੀਂ ਮੁੜ ਕੇ ਆਉਂਦੇ ਸੀ। ਹਾਂਜੀ। ਹਾਂ, ਤੁਸੀਂ ਆਂਟੀ ਜੀ ਗੱਲ ਕਰਦੇ ਸੀ ਸਟੱਡੀ ਦੇ ਵਿੱਚ ਇੰਨਾ ਕਿ ਤੁਸੀਂ ਡਿਸਕ੍ਰਿਮੀਨੇਸ਼ਨ ਫੀਲ ਕੀਤਾ। ਕੋਈ ਇੰਦਾ ਦੀ ਕਹਾਣੀ ਹੈਗੀ ਆ ਜੋ Yes. ਕਿੰਦਾ ਡਿਸਕ੍ਰਿਮੀਨੇਸ਼ਨ ਤੁਹਾਡੇ ਅਗੇਂਸਟ ਹੋਇਆ ਹੋਊਗਾ? ਯੈਸ, ਹੋਰ ਤਾਂ ਮੈਂ ਖਾਸ ਨਹੀਂ ਕੀਤਾ। ਸਭ ਤੋਂ ਫਸਟ ਐਂਡ ਇਟ ਵਾਸ ਟੂ ਬਿਗ ਫॉर ਮੀ ਐਟ ਦਾ ਟਾਈਮ। ਅਸੀਂ ਜਿੱਦਾਂ ਸਾਰੀ ਫੈਮਿਲੀ, ਅਸੀਂ 8-9 ਜਣੇ, ਜਿੱਦਾਂ ਬੱਚੇ 2-3 ਤੇ 4-5 ਐਡਲਟ, ਸੇਮ ਏਜ ਅਬਾਊਟ ਅੰਡਰ 30 ਸੇ। ਦੈਨ ਮੈਕਡੋਨਲਡ ਤੇ ਗਏ ਸੀ ਤੇ ਉੱਥੇ ਉਹਨਾਂ ਨੇ ਸਾਡੇ ਨਾਲ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਤੇ ਪਰ ਜਿੱਦਾਂ ਸਾਡੇ ਕੋਈ ਪੱਗ ਨਹੀਂ ਸੀ, ਵੈਸਟਰਨ ਕੱਪੜੇ ਸੀਗੇ, ਇੰਡੀਅਨ ਕੱਪੜੇ ਵੀ ਨਹੀਂ ਸੀ, ਪਰ ਫਿਰ ਨਾਲੇ ਇੰਗਲਿਸ਼ ਵੀ ਸਾਰੇ ਚੰਗੀ ਤਰ੍ਹਾਂ ਬੋਲ ਸਕਦੇ ਸੀ ਕਿਉਂਕਿ ਇੰਗਲੈਂਡ ਵਿੱਚ ਗਰੋ ਅਪ ਹੋਏ ਸੀ। ਤੇ ਪਰ ਉਹਨਾਂ ਦਾ ਪਤਾ ਨਹੀਂ ਕਿਉਂ, ਮੇਬੀ ਕਲਰ ਬਿਕਾਜ਼ ਦਾ ਕਲਰ ਆਫ ਇਟ ਸਾਡਾ ਬਰਾਊਨ, ਤੇ ਉਹਨਾਂ ਨੇ ਸਾਨੂੰ ਬਹੁਤ ਚੰਗਾ ਬੰਦਾ ਕਿਹਾ। ਤੇ ਉਸ ਤੋਂ ਬਾਅਦ ਮੇਰੇ ਬ੍ਰਦਰ ਇਨ ਲੋ ਨੇ ਟਰਾਈ ਕੀਤਾ ਕਿ ਮੈਂ 5-7 ਹੋਰ ਮੁੰਡੇ ਲੈ ਕੇ ਉਹਨਾਂ ਨੂੰ ਦੱਸ ਕੇ ਆਉਣਾ ਕਿ ਉਹ ਸਾਡੇ ਨਾਲ ਕਿਉਂ ਲੜੇ, ਸਾਨੂੰ ਕਿਉਂ ਵੱਧ ਘੱਟ ਗਿਆ। ਪਰ ਇਹ ਫੇਰ ਨਹੀਂ ਸੀ ਮੇਰੇ ਹਿਸਾਬ ਨਾਲ, ਪਰ ਨਹੀਂ ਕੀਤਾ ਵੀ ਨਹੀਂ ਤਾਂ ਹਾਂ, ਕਿਉਂਕਿ ਫਿਰ ਲੜਾਈ ਵੱਧਦੀ ਆ। ਤੁਸੀਂ ਕੰਮ ਦੇ ਵਿੱਚ ਕਦੇ ਵੀ ਕੋਈ ਡਿਸਕ੍ਰਿਮੀਨੇਸ਼ਨ ਫੀਲ ਕੀਤਾ? ਜਿੰਨੇ ਥਾਈਂ ਵੀ ਮੈਂ ਕੰਮ ਕੀਤਾ, ਐਕਚੁਅਲੀ ਕੈਨੇਡਾ ਵਿੱਚ 30 ਈਅਰ, ਲੱਕਲੀ ਇੱਕ ਪਲੇਸ ਤੋਂ ਬਗੈਰ ਬਾਕੀ ਸਾਰੇ ਥਾਈਂ ਮੈਨੂੰ ਗੋਰਿਆਂ ਦੇ ਨਾਲ ਹੀ ਕੰਮ ਮਿਲਿਆ। ਹਾਂਜੀ। ਸੋ ਇਸੇ ਕਰਕੇ ਮੈਨੂੰ ਇੰਗਲਿਸ਼ ਸਿੱਖਣੀ ਥੋੜੀ ਸੌਖੀ ਹੋ ਗਈ ਸੀ ਤੇ ਮੈਂ ਬੋਲ ਸਕਦੀ ਸੀ ਚੰਗੀ ਤਰ੍ਹਾਂ ਐਨ। ਤੇ ਜਦੋਂ ਫਿਰ ਮੈਂ 12th ਗ੍ਰੇਡ ਕੀਤੀ ਫਿਰ ਤਾਂ ਲਿਖਣੀ ਵੀ ਆ ਜਾਂਦੀ ਹੈ ਨਾ। ਹਾਂ, ਜਦੋਂ ਤੁਸੀਂ ਗੋਲਡਨ ਪਹਿਲੀ ਵਾਰੀ ਮੂਵ ਹੋਏ, ਗੋਲਡਨ ਕਿੰਦਾ ਸੀ ਪੰਜਾਬੀ ਕਮਿਊਨਿਟੀ? ਹਾਂ, ਗੋਲਡਨ ਆਈ ਨੂੰ ਬਹੁਤ ਚਿਰ ਨਹੀਂ ਹੋਇਆ, ਤੇ ਪਰ ਫਿਰ ਵੀ ਹੁਣ ਤਾਂ 10-12 ਫੈਮਲੀਆਂ ਉਦੋਂ ਦੀਆਂ ਚਲੇ ਵੀ ਗਈਆਂ। ਹਾਂਜੀ। ਪਰ ਨਾ ਫਰੈਂਡ ਹੋਣ ਕਰਕੇ ਥੋੜਾ ਮੈਨੂੰ ਔਖਾ ਲੱਗਿਆ ਉਸ ਕਰਕੇ। ਇੱਥੇ ਮੇਰੇ ਆਪਣੇ ਕੋਈ ਫਰੈਂਡ ਨਹੀਂ ਸੀ, ਮੈਂ ਕਿਸੇ ਨੂੰ ਜਾਣਦੀ ਨਹੀਂ ਸੀ। ਹਾਂਜੀ। ਤੇ ਪਹਿਲੋਂ ਮੈਨੂੰ ਕਾਫੀ ਇਦਾਂ ਔਖਾ ਲੱਗਿਆ। ਹਾਂਜੀ। ਜਦ ਤੁਸੀਂ ਸਰੀ ਰਹਿੰਦੇ ਸੀ ਨਾ ਵੈਨਕੂਵਰ, ਤੁਸੀਂ ਗੱਲ ਕੀਤੀ ਕਈ ਉੱਥੇ ਦੁਕਾਨਾਂ ਸੀ ਪੰਜਾਬੀਆਂ ਦੀਆਂ, ਇੱਕ ਗੁਰਦੁਆਰਾ ਸੀ ਉੱਥੇ। ਹੋਰ ਕੋਈ ਥਾਂ ਹੈਗੇ ਆ ਸਰੀ ਜਾਂ ਵੈਨਕੂਵਰ ਦੇ ਵਿੱਚ ਜਿਹੜਾ ਪੰਜਾਬੀ ਕਮਿਊਨਿਟੀ ਲਈ ਖਾਸ ਹੋਊਗਾ? ਇਸ ਟਾਈਮ ਤਾਂ ਕੋਈ ਖਾਸ ਮੈਂ ਨਹੀਂ ਕਹਿ ਸਕਦੀ ਕਿਉਂਕਿ ਹੁਣ ਤਾਂ ਬਹੁਤ ਕੁਝ ਬਣਿਆ ਸਾਰੇ ਥਾਈਂ। ਪਰ ਉਦੋਂ 2 ਗੁਰਦੁਆਰੇ ਸੀਗੇ, ਜੇ ਇੱਕ ਤਾਂ ਹੁਣ ਸਕਿੰਨਾ ਤੇ ਜਿਹੜਾ ਮੂਵ ਹੋਇਆ ਉਹ ਹੋਰ ਕਿਤੇ ਸੀ, ਤੇ ਇੱਕ ਕ੍ਰਾਸ ਸਟਰੀਟ ਵਾਲਾ ਹੀ ਸੀ। ਤੇ ਇੱਕ ਜਿਹੜਾ ਨਿਊ ਵੈਸਟ ਵਿੱਚ ਗੁਰਦੁਆਰਾ ਵੀ ਸੀ ਉਸ ਟਾਈਮ ਵੀ, ਪਰ ਉਧਰ ਕਦੀ ਘੱਟ ਜਾਂਦੇ ਸੀ। ਤੇ ਹੋਰ ਕਾਫੀ ਹੌਲੀ ਜਿੱਦਾਂ ਨਾਨਕਸਰ ਵਾਲਿਆਂ ਦਾ ਗੁਰਦੁਆਰਾ ਬਣ ਗਿਆ ਸੀ, ਫਿਰ ਉਧਰ ਵੀ ਜਾਣ ਲੱਗ ਪਏ। ਤੇ ਪਰ ਪਹਿਲਾਂ ਜਿੱਦਾਂ ਸਰੀ ਵਿੱਚ ਕੋਈ ਗੁਰਦੁਆਰਾ ਨਹੀਂ ਸੀ, ਤੇ ਹੋਰ ਸਰੀ ਦੇ ਵਿੱਚ ਕੋਈ ਖਾਸ ਹੈ ਨਹੀਂ ਸੀ। ਪਰ ਤਕਰੀਬਨ ਸਾਡੇ ਸਾਰੇ ਫਰੈਂਡਸ ਜਿਹੜੇ ਸੀ ਇੰਗਲੈਂਡ ਤੋਂ ਆਏ ਕਰਕੇ ਅਸੀਂ ਜਿੱਦਾਂ ਸਵਿਮਿੰਗ ਚਲੇ ਜਾਣਾ ਸਾਰਿਆਂ ਨੇ ਇਕੱਠੇ ਹੋ ਕੇ, ਬੀਚ ਤੇ ਵੀ ਚਲੇ ਜਾਣਾ, ਪਰ ਕਮਿਊਨਿਟੀ ਸਵਿਮਿੰਗ ਪੂਲ ਦੇ ਵਿੱਚ ਵੀ ਚਲੇ ਜਾਣਾ, ਇਦਾਂ ਕੋਈ ਹੈ ਨਹੀਂ ਸੀਗਾ ਸਾਨੂੰ। ਕੋਈ ਥਾਂ ਤੁਹਾਨੂੰ ਯਾਦ ਆ ਜਿਹੜੀ ਪੰਜਾਬੀ ਕਮਿਊਨਿਟੀ ਨੂੰ ਚੇਤਾ ਭੁੱਲ ਗਿਆ ਹੋਊਗਾ ਥਾਂ ਦਾ, ਜਿੱਦਾਂ ਮੈਂ ਇੱਥੇ
ਜਿਹੜਾ ਡੋਨਲਡ ਵਾ ਇੰਦਾ ਇੱਥੇ ਹਾਂਜੀ। ਮੈਨੂੰ ਡੋਨਲਡ ਦਾ ਪਤਾ ਨਹੀਂ ਸੀ, ਕੋਈ ਹਿਸਟਰੀ ਦੇ ਵਿੱਚ ਡੋਨਲਡ ਦੀ ਸਟੋਰੀ ਨਹੀਂ ਲਿਖੀ। ਜਦੋਂ ਮੈਂ ਗੋਲਡਨ ਯੂਨੀਅਨ ਗਈ ਉਦੋਂ ਮੈਨੂੰ ਪਤਾ ਲੱਗਾ ਡੋਨਲਡ ਦੀ ਮੇਲ ਹੁੰਦੀ ਸੀ। ਜਿਹੜਾ ਇੱਥੇ ਗੁਰਦੁਆਰਾ ਵਾ ਪੁਰਾਣੀ ਸਾਈਟ, ਇੱਥੇ ਕੋਈ ਲੈਂਡਮਾਰਕ ਨਹੀਂ ਹੁੰਦਾ ਹੈਗਾ, ਇੱਥੇ ਕੋਈ ਸਾਈਨ ਨਹੀਂ ਹੈਗਾ ਜਿੱਥੇ ਲਿਖਿਆ ਹੁੰਦਾ ਗੁਰਦੁਆਰਾ ਹੁੰਦਾ ਸੀ। ਇੰਦਾ ਸਰੀ ਜਾਂ ਵੈਨਕੂਵਰ ਦੇ ਵਿੱਚ ਕੋਈ ਇੰਦਾ ਦੀ ਥਾਂ ਹੋਊਗੀ ਜਿਹੜਾ ਇੰਪੋਰਟੈਂਟ ਖਾਸ ਥਾਂ ਹੋਵੇ ਮੇਰੇ community ਦੀ? ਹਿਸਾਬ ਦੇ ਨਾਲ ਮੈਂ ਆਪਣਾ ਦੱਸਦੀ ਹਾਂ ਕਿ ਕੋਈ ਖਾਸ ਐਸਾ ਥਾਂ ਨਹੀਂ ਹੈਗਾ ਜਿਹੜਾ ਅੱਜ ਵੀ ਨਹੀਂ ਹੈਗਾ ਉੱਥੇ, ਜਿਹੜਾ ਉਦੋਂ ਸੀ। ਤਕਰੀਬਨ ਮੈਂ ਕਹਿੰਦੀ ਹਾਂ ਸਗੋਂ ਜ਼ਿਆਦਾ ਬਣਿਆ ਹੀ ਆ, ਸਾਰਾ ਕੁਝ ਘਟਿਆ ਨਹੀਂ ਹੈ। ਸੋ ਜਿੱਦਾਂ ਜਿੱਦਾਂ ਆਪਣੀ ਕਮਿਊਨਿਟੀ ਵੱਧਦੀ ਜਾਂਦੀ ਆ, ਹਰੇਕ ਚੀਜ਼ ਕਾਫੀ ਪੰਜਾਬੀ ਐਂਬੀਸ਼ੀਅਸ ਵੀ ਹੈਗੇ ਆ ਕਿ ਉਹ ਜੇ ਚੀਜ਼ ਕੋਈ ਚਾਹੁੰਦੇ ਆ ਬਣਾਉਣ ਨੂੰ ਜਾਂ ਬਣਾਉਂਦੇ ਆ ਤੇ ਉਹ ਬਣਾ ਲੈਂਦੇ ਆ। ਓਕੇ ਓਕੇ Alright. ਤੇ ਹੋਰ ਕੋਈ ਖਾਸ ਕਹਾਣੀਆਂ ਹੈਗੀਆਂ ਜਿਹੜੀਆਂ ਤੁਸੀਂ ਸਾਂਝਾ ਕਰਨਾ ਚਾਹੁੰਦੇ ਆ ਜਾਂ ਹੋਰ ਕੁਛ? ਹੋਰ ਕੁਛ ਤਾਂ ਮੈਂ ਹਾਂ ਕਰਨਾ ਚਾਹੁੰਦੀ ਹਾਂ। ਮੈਂ ਕਹਿੰਦੀ ਹਾਂ ਸਾਡੀ ਪੰਜਾਬੀ ਕਮਿਊਨਿਟੀ ਸਾਰੇ ਜਿੱਥੇ ਵੀ ਆ ਵਸਦੇ ਪੰਜਾਬੀ ਸਾਰੇ ਦੇ ਸਾਰੇ ਹੀ ਬਹੁਤ ਪ੍ਰਫੁੱਲਤ ਹੋਣ, ਸਾਰੇ ਆਪਣਾ ਖਿਆਲ ਵੀ ਰੱਖਣ, ਪਰ ਹਾਂ ਇੱਕ ਦੂਸਰੇ ਦੇ ਨਾਲ ਜੈਲਸ ਨਹੀਂ ਹੋਣ। ਇਸ ਨੇ ਮੈਂ ਕਹਿਣਾ ਚਾਹੁੰਦੀ ਹਾਂ। ਓਕੇ ਥੈਂਕ ਯੂ। Okay ਜੀ।